ਮੈਨੂੰ ਲੱਗਦਾ ਸਾਰੇ ਵੀਰ ਜਿਹੜੇ ਨੇ ਮੇਰੇ 90% ਇਹ ਪੀਟਰ ਕੋ ਕਲਾਸਾਂ ਲਾਉਂਦੇ ਹੋਣਗੇ। ਕਿਉਂ ਬਈ ਲਾਉਂਦੇ ਹੋ ਨਾ? ਪੀਟਰ ਬੜਾ ਲਹੂ ਪੀਂਦਾ ਵਾ ਤੇ ਮੇਰੇ ਨਾਲ ਵੀ ਇੱਦਾਂ ਹੋਇਆ, ਉੱਥੇ ਗਿੱਝੇ ਆਸੇ ਪਾਸੇ ਵੇਖ ਕੇ ਪੇਪਰ ਕਰਨਾ ਤੇ ਇੱਥੇ ਥੋੜ੍ਹਾ ਪੰਗਾ ਪੈ ਗਿਆ। ਲਓ ਜੀ ਚਾਰ ਲਾਈਨਾਂ, ਕਿਉਂਕਿ ਲਿਖਣ ਦੀ ਆਦਤ ਆ। ਮੈਂ ਅੱਜ ਤੱਕ ਗਾਇਆ ਆਪਣਾ ਲਿਖ ਕੇ ਹੀ ਆ, ਮੈਂ ਕਿਸੇ ਦਾ ਨਹੀਂ ਗਾਉਂਦਾ। ਰੱਬ ਕਿਰਪਾ ਕਰੇ ਅੱਗੇ ਤੋਂ ਵੀ ਮੈਂ ਆਪਣਾ ਲਿਖਿਆ ਹੀ ਗਾਵਾਂ। ਲਓ ਜੀ ਪੀਟਰ ਤੇ ਵੀ ਮੈਨੂੰ ਗੁੱਸਾ ਕੱਢਣਾ ਪੈ ਗਿਆ, ਪੜਾਸ ਉਹਨੇ ਬਹੁਤ ਲਹੂ ਪੀਤਾ। ਟੈਕਸੀ ਪਾਸ ਕਰਾਤੀ ਮੇਰੀ, ਕੀਤੀਆਂ ਹੋਈਆਂ ਅਰਦਾਸਾਂ ਨੇ ਕਿ ਬਾਬਾ ਪਾਸ ਕਰਾ ਦੀ, ਜਦੋਂ ਪਹਿਲੀ ਜੋਬ ਲੱਗੂਗੀ ਪੈਸੇ ਤੇਰੇ ਚੜਾਉਂਗਾ। ਟੈਕਸੀ ਪਾਸ ਕਰਾਤੀ ਮੇਰੀ, ਕੀਤੀਆਂ ਹੋਈਆਂ ਅਰਦਾਸਾਂ ਨੇ, ਪਰ ਨਾਨਕੇ ਯਾਦ ਕਰਾਤੇ ਮੈਨੂੰ ਪੀਟਰ ਦੀਆਂ ਕਲਾਸਾਂ ਨੇ। ਬਈ ਨਾਨਕੇ ਯਾਦ ਕਰਾਤੇ ਮੈਨੂੰ ਪੀਟਰ ਦੀਆਂ ਕਲਾਸਾਂ ਨੇ। ਉਹ BSC ਕੀਤੀ ਪਤਾ ਹੀ ਨਹੀਂ ਚੱਲਿਆ, PGDCA ਕੀਤੀ ਪਤਾ ਹੀ ਨਹੀਂ ਚੱਲਿਆ, ਕਦੋਂ BSC ਕੀਤੀ ਪਤਾ ਨਹੀਂ ਚੱਲਿਆ, PGDCA ਕੀਤੀ ਪਤਾ ਨਹੀਂ ਚੱਲਿਆ। ਟੈਕਸੀ ਲਾਇਸੈਂਸ ਦੇ ਕੇ ਇਹ ਰੱਖਦੇ ਪਾਇਲਟ ਜਿੰਨੀਆਂ ਆਸਾਂ ਨੇ। ਉਹ ਨਾਨਕੇ ਯਾਦ ਕਰਾਤੇ ਮੈਨੂੰ ਪੀਟਰ ਦੀਆਂ ਕਲਾਸਾਂ ਨੇ। ਬਈ ਨਾਨਕੇ ਯਾਦ ਕਰਾਤੇ ਮੈਨੂੰ ਪੀਟਰ ਦੀਆਂ ਕਲਾਸਾਂ ਨੇ। ਗੁਰੂ ਨਾਨਕ ਕਾਲਜ ਬਟਾਲੇ ਵਿੱਚ ਇੱਕ ਮੂੰਹ ਬੋਲਿਆ ਫੁੱਫੜ ਸੀ, ਉਹ ਪੇਪਰਾਂ ਵੇਲੇ ਦਾਰੂ ਦੀ ਬੋਤਲ ਤੇ ਨਾਲੇ ਉਹ ਖਾਂਦਾ ਕੁੱਕੜ ਸੀ। ਗੁਰੂ ਨਾਨਕ ਕਾਲਜ ਬਟਾਲੇ ਵਿੱਚ ਇੱਕ ਮੂੰਹ ਬੋਲਿਆ ਫੁੱਫੜ ਸੀ, ਪੇਪਰਾਂ ਵੇਲੇ ਦਾਰੂ ਦੀ ਬੋਤਲ ਤੇ ਨਾਲੇ ਉਹ ਖਾਂਦਾ ਕੁੱਕੜ ਸੀ। ਭੁੱਲਰਾਂ ਵਾਲੇ ਨੂੰ ਤਾਂ ਮਿੱਤਰੋ ਅੱਜ ਵੀ ਉਹਦੀਆਂ ਤਲਾਸ਼ਾਂ ਨੇ। ਓਏ ਨਾਨਕੇ ਯਾਦ ਕਰਾਤੇ ਮੈਨੂੰ ਪੀਟਰ ਦੀਆਂ ਕਲਾਸਾਂ ਨੇ, ਨਾਨਕੇ ਯਾਦ ਕਰਾਤੇ ਮੈਨੂੰ ਪੀਟਰ ਦੀਆਂ ਕਲਾਸਾਂ। ਧੰਨਵਾਦ ਜੀ, ਬਹੁਤ ਬਹੁਤ ਪਿਆਰ। ਆਈ ਹੋਪ ਕਿ ਅਗਲੇ ਸਾਲ ਮੇਰਾ ਇੱਕ 20 ਟਰੈਕ ਆਵੇ, ਸੋ ਸਾਰੇ ਪਿਆਰ ਦਿਓ ਉਹ ਟਰੈਕ ਨੂੰ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਰਵੀ ਭੁੱਲਰ ਲਈ, ਬਹੁਤ ਸਾਰੀਆਂ ਤਾੜੀਆਂ।